बूटा जी मेकअप करा लो। मैं बड़े बड़े आर्टिस्टां दा मेकअप कीता है, लेकिन तू सानू मगरों लाउणा ना, उतों एक पफ फड़ लिआउणा, छे बंदे भुगता के चला जाना। पफ कितों मारिया मैं तुहानू? तुहाडे मूँह ते मैं रेक मार मारिया, गौर नहीं कीता तुसी? सोहणा लगन दिआ कि नहीं? हाँ जी बहुत लगन दिआ। भाई जी असी कोई मुलाजम नहीं है तुहाडे, इदां दे काम करो। बड़ा मेकअप कीता। बहुतियां गल्लां ना करो, मैं गिल्ली टाकी फेर देनी तुहाडे मूँह ते, समय लगी ना। गिल्ली काकी कड़ी हुंदी आ भाई। दफा। चलो जी स्टैंड बाय हो जाओ, स्टैंड बाय बूटा जी। ओ तू कुछ अगे भी बोल ला, बाई ते जड़िया ने स्टैंड बाय। रोल कैमरा एक। लो कर लो गल। ओ ये केड़ा प्रोग्राम आ भाई? जी महम, मैंने आपसे 2000 रुपए का कहा था। महम हेलो, मैंने 2000 रुपए का कहा था आपसे, मुझे 2000 चाहिए। हाँ मैंने आपको 2000 रुपए का कहा था। हेलो रॉन्ग नंबर। बूढ़ा जी आज एक मेहमान आए साढ़े। कौन है? ओदे कहते मैं वकील हाँ, मैंने प्रोग्राम च पाओ। सीनियर वकील ने आज पाना। आहो ते बुलाओ फिर। आयो भाजी अगे आओ। बुलाओ। अस्सलाम वालेकुम जी, मैं कोई गल्ला दस दियां। जी जी बिल्कुल दसो जी। हाँ मेरी इजाजत के बगैर कोई भी बात नहीं करने, आई समझ? मैं जब इशारा करूंगा तो बोलना है तुझसे। जी ठीक है जी बिल्कुल। जवाब तुसी आप ही देना या मैं देना जवाब? मैं आपको बताऊंगा फिर जवाब देना। देखो ये भी बैठे हैं, इन्होंने भी बात करनी है। चार मिनट पहले प्रोग्राम हाँ शुरू करो प्रोग्राम। ओके जी स्टैंड बाय कैमरा। क्यों तुसी मैनू सारा फॉलो करना? यार बूटे इधर जा। यार बूटे की है यार, तुसी मैनू फॉलो करके इधर जाना। चलो यार स्टैंड बाय। गलती ना हो। क्यों ऐसा पफ थोड़ा जा मेकअप कर दे यार। लो जी एक बार करा लिया करो। हाँ मिनट के बाद इदा कर दे, इदा कर दे। ओ यार कैमरे बंद करो यार। वाह भी मेकअप वाले तेरा पफ बहुत अच्छा है। ओ भाई जी कर दे यार जल्दी, मिनट मार दे। ले आ कौन? ओए ओए नवा वकील है यार। की है ओए आ कथों आ भाई अजीब जिया। ला अलावल साहब ठीक बैठे ने? हाँ जी ठीक बैठे ने। ले तौबा, नाम की है ना यार? की ना है? अलावल भाजी। अलावल? आहो यार बस मगड़ पै गया। चलो ओके ठीक है। ओए कैमरा थोड़ा टैड हो ठीक है, गेस्ट का कैमरा। ओके ओके बस ओके। चलो बूटा जी हाँ जी शुरू कर जाओ। ओके जी नहीं नहीं प्रॉपर शुरू कर दे यार, सारा कैमरा रोल तो पाना होता, हर चीज करनी होती। जी स्टैंड बाय कैमरा। क्यों ऑडियो चेक कर लिया इन्हों का? यार की प्रॉब्लम है तेन यार? असि सारा कुछ चेक करके पाया बंदे यार। एक मिनट यार जरा बोल रहे लावल साहब। हेलो हेलो ठीक है चल शुरू कर। मैं नहीं करता यार, मैं नहीं शुरू करता, करो आप ही। अस्सलाम वालेकुम नाजरीन। नाजरीन मसला कोई भी हो मेरे प्रोग्राम में सबको पता है कि ये कख नहीं होता इस प्रोग्राम में। हंसी का लाफ्टर का मजे जिंदगी को गुजारने के होते हैं, बेदिली से जीना कोई जीना नहीं होता। तुम जो मिल गए हो तो लगता है कि जहां मिल गया। एनीहाउ नाजरीन आप शुरुआत में ही मैं आपका कोई ज़्यादा वक्त नहीं लेना चाहता। प्रोग्राम शुरू करने से पहले मैं कुछ बातें करता हूँ, कॉल्स बेशुमार आती हैं। बूटा जी लोकी है गल्ला नहीं सुनने बैठे, कोई काम करो। लो किसे पासे मैनू कोई टिकने नहीं देता। एडवोकेट अलावल साहब। अलावल साहब है जी? जी अलावल साहब। ये बड़े दिनों से मैं इनको कह रहा था मेरे प्रोग्राम में आए, ये आज आए हैं, खुशकिस्मती है इनके। फलसफे इश्क में पेश आ गए। आपने बहुत अच्छा किया मेरे प्रोग्राम में आ गए। भाई जी की बोंगियां मारी जाते थे? यानी मेरे साथ दूसरे हाथ बैठे हैं क्रिकेट के मायानाज बैट्समैन, बॉलर भी हैं, ऑलराउंडर भी है। ये अब्दुल कादर क्लब की तरफ से खेलते हैं, अब्दुल कादर क्लब सैंडविच। क्यों जी आप खेलते हैं? हाँ जी लेफ्ट हैंड मैं बॉलिंग करता हूँ, तो साथ राइट हैंड बैटिंग करता हूँ। लेफ्ट हैंड जी बैटिंग करते हैं और साथ राइट हैंड जी बैटिंग बॉलिंग करते हैं। जी जी बल्ला
तो कौन से क्लब सैंडविच की तरफ से खेलते हैं? मैं अब्दुल कादर जी। अब्दुल कादर जी? अब्दुल कादर। तुसी ते अपना नाम मैनू कोई होर दस्या सी? नहीं जी, मैं खेलदा उस क्लब वालों, अब्दुल कादर क्लब वालों। नाम मेरा अब्दुल कादर नहीं हैगा, नाम मेरा बैटिंग कोई एडी औखी नहीं होंगी, मैं जिंदगी च बहुत कीती है। अगर मैं थोड़ा सा कहीं मुझे सपोर्ट करती ना हॉकी की टीम, तो मैंने बहुत अच्छा क्रिकेटर होना था। फुटबॉल का तो मैं ऐसे छक्के लगाता हूँ। हेलो। हाँ क्या हाल है जी? हेलो अस्सलाम वालेकुम। जी जी वालेकुम सलाम। बुढ़ा की हाल चाल जी? हाँ जी ठीक हूँ, आप कौन साहब? अरुण बोल रहे हैं बुढ़ा जी, मैं पूछ रहा हूँ तुम्हारा प्रोग्राम माशाल्लाह बहुत अच्छा होता है। प्रोग्राम तो लानत पे जो कबूतर तो कटो थे स्टूडियो है। हाँ जी क्यों है भाजी? स्टूडियो है कुड़ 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 कबूतर ने लाई दी, पता नहीं कितना प्रोग्राम कर दिया तुसी। यार तेनू की कहन दे ने, तेनू की कहंदे हो? शुएब साहब ये कोई अच्छी बात नहीं, कबूतर कट जाए कुको। यार फैन ने तेरे प्रोग्राम तेरा देखना है, तेनू लाइव देखना आए ने हो। बाहर फिर कोई कुत्ते भी आए होने मेनू देखने कोई। ओ यार की है भाई जी, कबूतर ने होर मतलब वैसपे उड़न दे कमरे च, दस वेखी भी जाता फिर पूछी जाता वो कबूतर ने। हट हो गई यार भाई जी, मैनू टेंशन होंगी है जो आ कबूतर से कबूतरियाँ आपस कट्ठे फेरते हैं ना, फिर मेरे को नहीं वेख्या जाता। यार बूटा जी वो भी हर जानवर मासूम ने यार, वेखन आए ने प्रोग्राम साडा। अच्छा फिर दो कप चाह दे दे जो उन्होंने उपर जा। यार नहीं मतलब वो करी जान प्रोग्राम, तेनू की है यार कदी टेंशन होती तेनू? जो ना प्रोग्राम शुरू होया तू कदी ऐनू कदी ऐनू कदी उहदे मेकअप नू कदी कुछ कदी कुछ, तेनू कदी प्रॉब्लम ना? दसो। आहो भी असी पागल हाँ सारे यार इत्थे बैठे हैं, पैक स्टूडियो होंदे ना ओ तुहाडी मां जाओ कते। ओ बूटा जी इन्हां ने नहीं जाना, आपां ही चले जाना लगता, तू भी कितने चला ही जा। पैक स्टूडियो होंगे साउंड साउंड प्रूफ है इतने कबूतर। चलो खुदा दा वास्ता माफी दे दियो, माफी दे दियो, माफी दे दियो खुदा दा वास्ता। केड़े मैं गणा कर लिया जेड़ा मैं तुहाडे प्रोग्राम च आ गया। ते ना दफा हो। अच्छा यार अपने कूलर ना गल कर ला यार, होल्ड ते उदों दा विचार, आ गल कर ला इहदे जी। हरून साहब। हैलो हैलो जी हरून साहब। नहीं फोन सुन ला पहले यार, पहले फोन सुन ला। हेलो सलाम अलैकुम बूटा जी, कोई मेरे वाल भी तवज्जो दे दिओ जनाब, बैलेंस आया हुंदे आ साडा भी, तुहाडा प्रोग्राम वेखी दा थोड़ा मजा लई दा, कोई मसले ओ जनाब को मसला मैनू भी पै गया, तुसी ते अपने ही उदों दे कबूतरां दे विच वड़े जे ते इधर उधर ते बैसा है, किहड़ा प्रोग्राम है, किथे कॉल कर लई है? ओ भाई जी मैं प्रोग्राम शुरू कीता जी विच एकदम मैनू करता कबूतरो कबूतरी, एक कोई मैं आप बहुत डिस्टर्ब होना इत्थे जनाब। आ मैं हुण दुबारा बकायदा प्रोग्राम शुरू कर देता हूँ। नाजरीन यही है एक अच्छा प्रोग्राम, और आप बात शुरू करते हैं लेकिन इससे पहले एक ब्रेक लेते हैं। Welcome back, Nazreen. Hello. Hello. मैं क्या बूटा जी? Hello. भाई जी तुसी पहले ही फोन आज फड़ के बैठे हो नहीं यार, मैंनू गलत है शुरू कर लेंदे करो। ये आपकी मोहब्बत जो दिन ब दिन जो है बूटे से बढ़ती जा रही है, ऐसे मोहब्बत करने वाले लोग जिंदगी भर मुस्कुराने चाहिए को, ऐसा कोई जिंदगी में साथी है क्या? Allegation प्रॉपर्टी सेम टाइम। बूटा जी मैनू कबूतरबाजी का शौक है जी, मैं उस मसले च तुहानू कॉल कीती है। कबूतरबाजी का शौक च है मैनू भी है, मैं बहुत वड्डा कबूतरबाज। मसला है जी के तुहानू फोन बहुत आउंदे ने, इहदा ते पहले कोई हल करो यार। हाँ जी मैं 2000 रुपया मंगया सी, मैं इंतजार कर रही हां। आओ यार मैं प्रोग्राम करन ने, 2000 रुपया तेरा मेरी जेब च। मेरी जेब च कितों आना? हां जी ओके। हेलो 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 बूटा जी, इधर भी ध्यान है। ओ बोल भाई गल कर यार, की टेंशन पाई तू, तू है कौन है? डॉक्टर साहब। भाई जी कबूतरबाजी का मेनू शौक है, मैं प्रोग्राम देख रहा सा ताडे, जे कबूतर को अच्छे आगे ना ते मैं आके मेनू दे दियो। ए तो मेहरबानी बेटा, आजा ले जा सारे जल्दी करा जा। हाँ जी मैं आवांगा, लेकिन अगर तो कोई नस्ली होया को अच्छी अच्छा होया कबूतर ते फिर मैं ले जाऊंगा, नहीं ते मेहरबानी। ला जा बेटे, भैणा सोनिक दे ने कबूतर मेरे को जेड़े ने। ओ भैणा सोनिक दे होण भावे जे भरावां सोनिक दे होण, मैनू इहदे नाल कोई गर्द नहीं की। चलो को अग्गे भी गल करो, की मसला तुहाडा? नवे वकील साहब आए ने, भी कहणगे कि प्रोग्राम हो रहा है या
ਬਕਵਾਸ ਹੋ ਰਹੀ ਹੈ। ਬੂਟਾ ਜੀ ਮੇਰੇ ਕੋਲ ਇੱਕ ਕਬੂਤਰ ਆ, ਮੈਂ ਅੱਜ ਛੱਡਾਣਾ ਤੇ ਪਰਸੋਂ ਤੱਕ ਉੱਡਦਾ ਰਹਿਣਾ। ਉਹਨੇ ਹੁੰਦੇ ਨੇ ਐਸੇ ਵੀ, ਦੋ ਦਿਨ ਬੈਠੇਗਾ ਨਹੀਂ ਕਿਤੇ। ਉਹ ਬੇਟਾ ਪੀਏ ਦਾ ਕਬੂਤਰ ਆ। ਨਹੀਂ ਤੁਸੀਂ ਮੇਰੇ ਚਾਹ ਦਾ ਘੁੱਟ। ਵਾਹ, ਆਪ ਬਾਤ ਕਰੇ ਇਸਕੋ ਲਾਣਾ ਭੇਜੇ, ਇਸਕੋ ਬੋਲਣਾ ਤੇ ਹਮ ਇਸ ਤਵਾਜੋ ਨਹੀਂ ਕਰਨੇ। ਕ੍ਰਿਕਟ ਮੈਨ 1900 ਕਿਤਨੇ ਮੈਂ 60 ਮੈਂ ਸ਼ੁਰੂ ਕੀ, ਔਰ ਮੈਂ ਆਪਣੀ ਟੀਮ ਕਾ ਬਹੁਤ ਪਲੇਅਰ ਹੋਤਾ ਥਾ। ਬੋਲਿੰਗ ਮੈਂ ਮਾਂ, ਹੈਲੋ ਬੂਟੇ, ਬੈਟਿੰਗ ਮੈਂ, ਹੈਲੋ ਫੀਲਡਿੰਗ ਮੈਂ, ਹੈਲੋ ਬਾਡੀ ਬਿਲਡਿੰਗ ਮੈਂ, ਮੇਰੇ ਜੈਸਾ ਪਲੇਅਰ ਦੁਨੀਆ ਮੈਂ ਕੋਈ ਨਹੀਂ। ਹਾਂਜੀ ਕੋਈ ਸ਼ੱਕ ਨਹੀਂ। ਇੱਕੋ ਬਾਲ ਤੇ 5 ਛਿੱਕੇ। ਇੱਕੋ ਬਾਲ ਤੇ ਕਿੱਦਾਂ? ਇਹ ਤਾਂ ਨਾਮੁਮਕਿਨ ਜੀ ਗੱਲ ਹੈ ਜੀ। ਉਹ ਨਹੀਂ ਬੇਟਾ, ਨਹੀਂ ਜੀ, ਇੱਕ ਬਾਲ ਤੇ 5 ਛਿੱਕੇ ਇਹ ਇੱਕਦਮ ਵੱਜ ਸਕਦੇ। ਜ਼ਿਆਦਾ ਤੋਂ ਜ਼ਿਆਦਾ ਇੱਕ ਕਹਿ ਲਿਆ, ਚਲੋ ਕੋ 9 ਬਾਲ ਹੋ ਗਿਆ ਤੇ ਦੂਜਾ ਵੱਜ ਗਿਆ, 5 ਕਿੱਦਾਂ ਵੱਜ ਸਕਦੇ? ਬੇਟਾ ਮੈਂ ਮਹੱਲੇ ਦੇ ਬਾਲਾਂ ਨਾਲ ਖੇਡਦਾ। ਇੱਕ ਬਾਲ ਨਾਲ ਮੈਨੂੰ ਗੇਂਦ ਖੜਾਈ, ਮੈਂ ਉਹਨੂੰ 5 ਛਿੱਕੇ ਉਸ ਬਾਲ ਨੂੰ ਮਾਰੇ। ਇੱਕ ਬਾਲ ਤੇ 5 ਛਿੱਕੇ ਵੱਜੇ ਕਿ ਨਾ? ਹਾਂਜੀ ਬਿਲਕੁਲ ਜੀ ਬਿਲਕੁਲ, ਤੁਸੀਂ ਤੁਸੀਂ ਮਾਰ ਸਕਦੇ ਜੀ, ਤੁਸੀਂ ਮਾਰ ਸਕਦੇ। ਆਜ ਵੀ ਟਰਾਫੀਆਂ ਪੜੀਆਂ, ਹਰ ਦੂਜੀ ਗੇਂਦ 'ਤੇ ਮੇਰਾ ਚੌਕਾ। ਮੈਂ ਸ਼ਾਟ ਮਾਰੀ ਆ, ਗੋਲ ਕੀਪਰ ਕੋਲ ਨਹੀਂ ਨਹੀਂ ਫੜਿਆ ਗਿਆ ਬੈਟ, ਸਿੱਧਾ ਹੀ ਗੋਲ। ਭਾਜੀ ਉਹ ਫੁੱਟਬਾਲ ਹੁੰਦਾ ਹੈ। ਹਾਂ ਮਾਰੀ ਮੈਂ ਹਾਕੀ 'ਚ ਸ਼ਾਟ, ਐਸੀ ਮਾਰ ਕੇ ਮੈਂ ਫੁੱਟਬਾਲ ਚਿੜੀ ਛਿੱਕਾ ਖੇਡ ਕੇ ਮੈਂ ਬਹੁਤ ਪਲੇਅਰ ਹਾਂ। ਕੋਈ ਖਲੋਂਦਾ ਨਹੀਂ ਸੀ ਅੱਗੇ, ਉਹ ਦੂਜੀ ਟੀਮ ਵਾਲੇ ਤਾਂ ਮੈਨੂੰ ਖਲੋਂਦੇ ਨਹੀਂ, ਕਹਿੰਦੇ ਨਹੀਂ ਪਾਏ। ਨਹੀਂ ਨਹੀਂ ਉਹਨਾਂ ਦਾ ਖਲੋਣਾ ਬਣਦਾ ਵੀ ਨਹੀਂ। ਐਸਾ ਸਪੀਡ ਬਾਲ ਦਾ ਕਿ ਕਿਸੇ ਨੂੰ ਨਜ਼ਰ ਹੀ ਨਹੀਂ ਸੀ ਆਉਂਦਾ। ਇੱਕ ਓਵਰ 'ਚ ਮੈਂ 100 ਸਕੋਰ ਮਾਰ ਦੇਣਾ ਉਹਨੂੰ। ਹਾਂਜੀ ਹਾਂਜੀ ਬਿਲਕੁਲ। ਇੱਕ ਵਾਰੀ ਮੈਂ ਐਡੀ ਦੂਰੋਂ ਬਾਲ ਕਰਾਇਆ, ਗੇਂਦ ਵੱਜੀ ਬੈਟਸਮੈਨ ਦੇ ਬੱਲੇ ਨਾਲ, ਗੇਂਦ ਵੱਜ ਕੇ ਐਡੀ ਜ਼ੋਰ ਦੀ ਗਈ ਸਿੱਧੀ ਸਟੇਡੀਅਮ ਤੋਂ ਬਾਹਰ। ਮੈਨੂੰ ਖਿਲਾੜੀ ਕਹਿੰਦੇ ਸੀ ਕਿ ਬੂਟਾ ਆ ਗਿਆ, ਬਈ ਬੂਟੇ ਜ਼ਰਾ ਠਿੱਪਾ ਥੋੜ੍ਹਾ ਜਿਹਾ ਪਿੱਛੇ ਪਾਈ। ਐਸਾ ਠਿੱਪਾ ਵੇਖਿਆ ਨਹੀਂ ਹੋਣਾ ਆਪ। ਅੱਛਾ ਮੈਨੂੰ ਪਤਾ ਵੀ ਹੁੰਦਾ ਕਿ ਤੁਸੀਂ ਲੋਕ ਸਾਡੇ ਨਾਜ਼ਰੀ ਨੂੰ ਮੈਨੂੰ ਬੇਵਕੂ ਸਮਝ ਰਹੇ, ਕਿਉਂਕਿ ਮੰਨਣ 'ਚ ਗੱਲਾਂ ਨਹੀਂ ਨਾ ਹੁੰਦੀਆਂ। ਪੋਲੇ ਪੋਲੇ ਥਾਲਾ ਮੈਂ ਚੌਕੇ ਮਾਰ ਦਿੰਦਾ ਸੀ। ਬੂਟਾ ਜੀ ਮੈਂ ਤੇ ਬੜੀ ਕ੍ਰਿਕਟ ਦੇਖੀ, ਮੈਂ ਤੁਹਾਡਾ ਨਾਂ ਤੇ ਨਹੀਂ ਸੁਣਿਆ ਕਦੀ। ਹੈਲੋ ਹੈਲੋ ਬੂਟਾ ਜੀ, ਮੈਂ ਸ਼ਫੀਕ ਗੱਲ ਕਰ ਰਿਹਾ, ਸ਼ਫੀਕ ਬੋਲ ਰਿਹਾ ਜੀ। ਕੌਣ ਬੋਲ ਰਿਹਾ ਜੀ? ਸ਼ਫੀਕ ਬੋਲ ਰਿਹਾ ਜੀ। ਆ ਸ਼ਫੀਕ ਸਾਹਿਬ ਕਰਾਚੀ ਸੀ ਜੀ? ਜੀ ਬਿਲਕੁਲ ਜੀ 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 ਸ਼ਫੀਕ ਸਾਹਿਬ ਹੁਕਮ ਹੁਕਮ। ਬੂਟਾ ਜੀ ਇਸ ਬੱਚੇ ਨੂੰ ਮੈਂ ਕ੍ਰਿਕਟ ਟੀਮ 'ਚ ਸਿਲੈਕਸ਼ਨ ਕਰਾ ਸਕਦਾ ਜੀ? ਸੈਯਦ ਨੂਰ ਨਾਲ ਮੇਰੀ ਬਹੁਤ ਅੱਛੇ ਤਲਕਾਤ ਨੇ, ਸੈਯਦ ਨੂਰ ਸਾਹਿਬ ਦੇ ਨਾਲ ਮੈਂ ਉਹਨਾਂ ਨੂੰ ਕਵਾਂਗਾ, ਉਹ ਕੋ ਸ਼ਫਕਤ ਚੀਮਾ ਸਾਹਿਬ ਨੂੰ ਕਹਿਣਗੇ ਤੇ ਇਹਨਾਂ ਦੀ ਕ੍ਰਿਕਟ ਟੀਮ ਦੇ ਵਿੱਚ ਸਿਲੈਕਸ਼ਨ ਕਰਾ ਦੇਵਾਂਗੇ। ਔਰ ਜ਼ਿਆਦਾ ਕੋਈ ਸਿਫਾਰਿਸ਼ ਦੀ ਲੋੜ ਪਈ ਤੇ ਡੋਰੀ ਮੋਨ ਨਾਲ ਵੀ ਹੈਲੋ ਆਏਗੀ ਮੇਰੀ। ਬੇਟਾ ਇਹ ਕ੍ਰਿਕਟ ਕੇ ਪਲੇਅਰ ਹਾਂ ਉਹ, ਔਰ ਆਪ ਸ਼ਾਇਦ ਜ਼ਿਹਨੀ ਮਰੀਜ਼ ਲੱਗਦੇ ਹਾਂ, ਤਫਾ ਦੂਰ ਹੋ ਜਾਏ। ਬੂਟਾ ਜੀ ਮੇਰੇ ਬਹੁਤ ਤਲਕਾਤ ਨੇ, ਕਿਸੇ ਵੀ ਬੰਦੇ ਨੂੰ ਕ੍ਰਿਕਟ ਟੀਮ 'ਚ ਲਾਉਣਾ ਹੋਵੇ, ਵਾਰਡਾ 'ਚ ਲਵਾਉਣਾ ਹੋਵੇ, ਫਿਲਮਾਂ 'ਚ ਕੰਮ ਕਰਨਾ ਸ਼ੌਕ ਹੋਵੇ, ਕੋਈ ਕਰਾਪ ਕੇ ਸਾਹਮਣੇ ਬੈਠੇ ਭੇਜ ਨੂੰ ਕ੍ਰਿਕਟ ਟੀਮ 'ਚ, ਤੈਨੂੰ ਸ਼ਹਿਨਸ਼ਾਹ ਚੁੱਕਾ। ਬੂਟਾ ਜੀ ਤਾਰਫ ਸੁਣ ਲਓ ਮੇਰਾ, ਹੁਣ ਤੁਸੀਂ ਪਰੇਸ਼ਾਨ ਹੋ ਜਾਓਗੇ ਤਾਰਫ ਸੁਣ ਕੇ ਆਪਣੇ ਭਰਾ ਦਾ। ਮੁਝੇ ਪਹਿਲਾਂ ਹੀ ਬਹੁਤ ਸ਼ੌਕ ਹੈ ਸੁਣਨੇ ਕਾ। ਮੇਰਾ ਬੂਟਾ ਜੀ ਤਾਲੁਕ ਜਿਹੜਾ ਨਾ, ਐਸੀ ਐਸੀ ਵੱਡੀ ਸ਼ਖਸੀਅਤ, ਵੱਡੇ ਪਲੇਅਰ, ਵੱਡੇ ਸਿਆਸਤਦਾਨ। ਵਾਹ ਵਾਹ, ਫੇਰ ਤੇ ਮਜ਼ਾ ਆਏਗਾ, ਯਾਨੀ ਵੱਡਾ ਆਦਮੀ ਆ ਗਿਆ। ਹਾਂਜੀ ਤੁਸੀਂ ਨਾ ਸੁਣਨਾ, ਤਾਰਫ ਮੇਰਾ ਸੁਣਨਾ, ਤੁਸੀਂ ਕਹਿਣਾ ਓਏ। ਇੰਤਜ਼ਾਰ ਨਾ ਕਰਾਂ, ਸੁਣੋ ਤੇ ਸਹੀ ਨਾ, ਤੁਸੀਂ ਕਹਿਣਾ ਮੇਰੇ ਪ੍ਰੋਗਰਾਮ 'ਚ ਕਾਲ। ਮੁਝੇ ਆਪਕਾ ਤਾਰਫ ਬਹੁਤ ਪਸੰਦ ਆਇਆ, ਬਟ ਭਾਜੀ ਮੂੰਹ 'ਚ ਜ਼ਬਾਨ ਨੂੰ। ਹੈਲੋ, ਮੈਂ ਉਧਰ ਫੋਨ ਕਰ ਕਰਕੇ 2000 ਰੁਪਈਆ ਮੰਗਣ ਨਹੀਂ ਤੇ ਜਾਣ ਕੇ ਗੱਲ ਧਿਆਨ ਹੋਰ ਪਾਸੇ ਲਾਇਆ, ਮੇਰਾ ਧਿਆਨ ਹੀ ਨਹੀਂ ਕਿ ਮੈਂ ਬਕਵਾਸ ਕਰਨ ਨਹੀਂ ਆ। 2000 ਰੁਪਈਆ ਮੰਗਿਆ ਮੈਂ। ਬੰਦ ਕਰ। ਹੈਲੋ, ਹਾਂਜੀ 2000 ਰੁਪਈਆ ਦੇਣਾ ਕਿ ਨਹੀਂ? ਬਾਤ ਇਹ ਹੈ ਕਿ ਮੇਰੇ ਪਾਸ ਨਹੀਂ ਆ, ਵੀ ਤੂੰ ਐਸੀ ਕਿਤੇ ਮਨ ਕੋੜੀ ਨਾਸ ਟਕੜੀਆਂ ਨਾ, ਮੇਰਾ ਦਿਮਾਗ ਖਰਾਬ ਕਰਕੇ ਰੱਖਦਾ। ਮੈਂ ਉਧਰ ਬਕਵਾਸ ਕੀਤੀ, 70 ਫੋਨ ਕੀਤੇ, 2000 ਰੁਪਈਆ ਪਹਿਲਾਂ ਤੇ ਕਹਿੰਦੇ ਸੀ ਤੈਨੂੰ ਜਾਨੂ 2000 ਦੇ ਦੂੰ, ਜਾਨੂ 2000 ਦੇ ਦੂੰ, ਗੱਲ ਕਰ ਲੈਂਦੇ ਬਾਅਦ 'ਚ ਮੈਨੂੰ ਪੈਸੇ ਨਹੀਂ ਦਿੰਦੇ ਤੁਸੀਂ। ਹੁਣ ਇੱਥੇ ਜਨਾਜ਼ਾ ਕੱਢਣਾ ਮੇਰਾ, ਇੱਜ਼ਤ ਦਾ ਜਨਾਜ਼ਾ ਕੱਢਣਾ ਮੇਰਾ, ਬੰਦਾ ਪਹਿਲੇ ਦੇਖ। ਭਾਈ ਮੈਂ ਕੱਲਾ ਜਨਾਜ਼ਾ ਕਿਹਾ, ਤੂੰ ਇੱਜ਼ਤ ਕੋਲੋਂ ਹੀ ਪਾ ਲਈ ਹੈ। ਮੈਨੂੰ ਕਿਤੇ ਲੋੜ ਸੀ ਤੇ ਮੈਂ ਮਰੀਜ਼ ਸਾਹਿਬ ਮੰਗੇ ਸੀ 2000 ਰੁਪਈਆ, ਨਹੀਂ ਤੇ ਹਾਂ ਨਹੀਂ। ਮੈਨੂੰ ਪਤਾ ਤੁਹਾਡੇ ਕੋਲ ਕਿੱਥੋਂ ਆਉਂਦੇ ਆ। ਇਸ ਟਾਈਮ ਨਹੀਂ ਖੜ ਰਹਾ। ਨਹੀਂ ਮੈਨੂੰ ਦਿਓ ਜਿੱਥੋਂ ਮਰਜ਼ੀ। ਜੀ ਭਾਈ ਜਾਨ ਮੇਰੇ ਕੋਲ ਇਸ ਟਾਈਮ ਨਹੀਂ ਹੈ, ਇਹਨੂੰ ਕਹਿ ਦਿਓ ਤੁਸੀਂ ਵੀ ਕਹਿ ਦਿਓ। ਮੈਂ ਘਰ ਵੀ ਆ ਜਾਣਾ ਰਾਤ ਨੂੰ, ਉੱਥੇ ਫਿਰ ਤੁਹਾਨੂੰ ਪਤਾ। ਹਾਂ ਪਤਾ ਤੁਹਾਨੂੰ ਕੀ ਹੋਣਾ ਉੱਥੇ। ਮੇਰਾ ਮਗਰ ਐਸੀ ਚੂੜੀ ਪਾਈ ਨਾ ਕੰਜੂਸ, 2000 ਰੁਪਏ ਤੇ ਜਾਣੇ ਨਹੀਂ ਛੱਡਣ ਦੇ। ਹਾਂ ਮੈਂ ਨਹੀਂ ਛੱਡਣੀ। ਹਾਂ ਫਿਰ ਮੈਂ ਵੀ ਨਹੀਂ ਪੁੱਤ ਛੱਡਣਾ ਇਸ ਪ੍ਰੋਗਰਾਮ ਮੈਂ। ਆਪਣਾ ਵਕੀਲ ਸਾਹਿਬ ਟੈਨਸ਼ਨ ਨਹੀਂ ਲੈਣੀ, ਬੜਾ ਫਰੀ ਹੈਂਡ ਸਾ ਇਹ ਪ੍ਰੋਗਰਾਮ ਹੈ। ਕਿਉਂ ਤੁਮ ਕਿਆ ਬਾਤ, ਚੁੱਪ ਕਰਕੇ ਬੈਠੋ। ਤੁਸੀਂ ਬੁਲਾਓਗੇ ਤੇ ਮੈਂ ਬੋਲਣਾ ਨਹੀਂ। ਬਕਰ ਬੋਲੀ ਸੰਭਾਲ ਲੈ, ਆਪ ਸਟੂਡੀਓ ਮੈਂ ਮੌਜੂਦ ਹਾਂ। ਹਾਂਜੀ ਤੁਸੀਂ ਕੋਈ ਗੱਲ ਕਰੋ ਨਾ। ਅਲਾਵਲ ਸਾਹਿਬ ਆਪਕੇ ਨਾਮ ਸਰ ਜੀ? ਮੇਰਾ ਨਾਮ ਥੋੜਾ ਜਿਹਾ ਜ਼ਰਾ ਡਿਫਰੈਂਟ ਹੈ। ਵੈਸੇ ਤੋ ਆਪ ਬੇਸਿਕਲੀ ਐਡਵੋਕੇਟ ਹੈ? ਐਡਵੋਕੇਟ ਨਹੀਂ ਜੀ, ਐਡਵੋਕੇਟ। ਲੇਕਿਨ ਆਪਕਾ ਨਾਮ ਸੇ, ਆਪਕੀ ਗੱਲਬਾਤ ਸੇ, ਆਪਕੇ ਮੇਰਾ ਕ੍ਰਿਕਟ ਕਾ ਪ੍ਰੋਗਰਾਮ ਹੈ, ਆਪਕੋ ਕੋਈ ਕ੍ਰਿਕਟ ਕੇ ਬਾਰੇ ਮੇਂ ਨੌਲੇਜ ਹੁਆ? ਜੀ ਜੀ ਬਹੁਤ ਹੈ ਜੀ, ਦੇਖੀ ਮੈਨੂੰ ਬਹੁਤ ਦਿਲਚਸਪੀ ਹੈ, ਮੈਂ ਮੈਚ ਵੀ ਦੇਖਦਾ। ਅੱਛਾ ਤਰੀਂਡੀ ਪੁੱਠੀ ਵੱਜੀ ਹੁੰਦੀ ਹੈ? ਜੀ ਜੀ ਮੈਂ ਵਸੀਮ ਅਕਰਮ ਦਾ ਬਹੁਤ
ਵਸੀਮ ਅਕਰਮ ਸਾਹਿਬ ਜਦੋਂ ਫੁੱਟਬਾਲ ਦੀ ਟੀਮ 'ਚ ਦਾਖਲ ਹੋਏ ਨੇ, ਉਸ ਮੈਚ ਫੁੱਟਬਾਲ ਦੇ ਮੈਚ ਐਂਡ 'ਤੇ ਇੱਕ ਬਾਲ ਸੀ ਅਤੇ ਚਾਰ ਸਕੋਰ ਚਾਹੀਦਾ ਸੀ। ਅਬਦੁਲ ਕਾਦਰ ਦੀ ਗੁਗਲੀ ਜਿਹੜੀ, ਉਹਦਾ ਮੈਂ ਬਹੁਤ ਵੱਡਾ ਫੈਨ ਹਾਂ। ਜਿੱਦਾਂ ਤੁਸੀਂ ਸ਼ੁਗਲੀ ਜੇ, ਉਹ ਗੁਗਲੀ ਸੀ। ਬਾਕੀ ਮੈਚ ਵੇਖਦੇ ਜਿਹੜੇ ਦਿਲ ਦੇ ਅਟੈਕ ਹੁੰਦੇ ਨੇ ਜਿਹੜਾ, ਉਹ ਤੁਹਾਨੂੰ ਪਤਾ ਹੀ ਨਹੀਂ, ਖਾਸ ਕਰ ਇੰਡੀਆ ਦੇ ਨਾਲ। ਨਹੀਂ ਵੈਸੇ ਸਵਾਲ ਮੈਂ ਕੋਈ ਐਡੀ ਬੌਂਗੀਆਂ ਤੁਸੀਂ ਮਾਰੀਆਂ ਨੇ, ਮੈਂ ਗੱਲ ਕੋਈ ਹੋਰ ਕੀਤੀ ਸੀ। ਮਨ ਜੀ ਮੈਂ ਉਸ ਤਰਫ ਹੀ ਆ ਰਿਹਾ ਸੀ, ਲੇਕਿਨ ਉੱਧਰ ਤੁਸੀਂ ਬੈਠੇ ਜੇ। ਪੈਂਟ ਕੋਟ ਕਾਲਾ ਪਾਇਆ ਹੁੰਦਾ ਵਕੀਲਾਂ ਨੇ ਜੀ। ਮੈਂ ਜਲਦਬਾਜ਼ੀ 'ਚ ਆਇਆ। ਜਲਦਬਾਜ਼ੀ 'ਚ ਆਉਂਦੇ ਹਾਂ ਤੁਸੀਂ, ਤਦੀ ਖਰਾਬ ਆਏ ਤੁਸੀਂ। ਮੈਂ ਜਲਦਬਾਜ਼ੀ 'ਚ ਨਹੀਂ ਸੀ ਆਉਣਾ ਚਾਹੀਦਾ। ਨਹੀਂ ਜੀ ਨਹੀਂ, ਉਹ ਜਲਦਬਾਜ਼ੀ ਨਹੀਂ ਜੀ, ਮੈਂ ਇੱਥੇ ਜਲਦਬਾਜ਼ੀ 'ਚ ਆਇਆ। ਕੌਣ ਆਇਆ ਮੇਰੇ ਮਨ ਪਾਇਲ ਕੀ ਜਾਣਕਾਰ ਲਈਏ, ਤੁਮ ਹੀ ਜ਼ਿੰਦਗੀ ਕਾ ਹਿੱਸਾ ਹੋ, ਸ਼ਪਤ ਲੈਨੇ ਸੇ ਕੁਛ ਨਹੀਂ ਹੋਤਾ। ਆਪ ਐਸੇ ਕਾ ਦਿਖ ਰਹੇ ਭਾਈ ਜੀ, ਤਾਂ ਘੂਟ ਘੂਟ ਕੇ ਮੇਰੀ ਤਰਫ ਕਿਆ ਦੇਖ ਰਹੇ ਹੈ, ਕੋਈ ਬਾਤ ਹੈ ਤਾਂ ਆਪ ਦੱਸੋ ਜਨਾਬ, ਕਿ ਮੈਂ ਇਸ ਪ੍ਰੋਗਰਾਮ 'ਚ ਕਰਨ ਕੀ ਆਇਆ। ਆਪਾਂ ਬੋਲਨੇ ਆਏ ਹਾਂ, ਬਾਤ ਕਰਨੇ ਆਏ ਹਾਂ, ਤਰੇਂਡੀ ਮੂੰਹ ਹੈ। ਫਿਰ ਤੁਸੀਂ ਬੋਲਣ ਨਹੀਂ ਦੇਦੇ। ਜਬ ਮੈਂ ਬੋਲਤਾ ਹੂੰ ਤਾਂ ਫਿਰ ਕਿਸੇ ਕੀ ਕਿਆ ਜ਼ਰੂਰਤ ਹੈ ਭਾਈ ਜੀ, ਮੈਂ ਇੱਥੇ ਇਸ ਤੋਂ ਆਇਆ ਕਿ ਮੈਂ ਕੁਛ ਕਵਾਂ। ਬਾਤ ਸ਼ੁਰੂ ਕਰਦੇ ਹਾਂ, ਲੇਕਿਨ ਇਸ ਤੋਂ ਪਹਿਲਾਂ ਇੱਕ ਬ੍ਰੇਕ ਲੈਂਦੇ ਹਾਂ। ਆਪ ਹਰ ਵਾਰੀ ਮੈਂ ਇਹੀ ਕਿਆ ਕਰਾਂ ਕਿ ਵੈਲਕਮ ਬੈਕ ਨਾ ਦੇ, ਜਬ ਨਹੀਂ ਕਹਿੰਦਾ। ਚਾਚਾ ਬੂਟਾ ਜੀ, ਬੇਟਾ ਤੇਰੀ ਜ਼ੁਲਫੋਂ ਕੇ ਸਾਏ ਮੈਂ ਸ਼ਾਮ ਹੋ ਗਏ। ਚਿੜੀ ਉੱਡੀ, ਕਾਂ ਉੱਡਾ, ਤੋਤਾ ਉੱਡਾ, ਹਾਥੀ ਉੱਡਾ, ਕਬੂਤਰ ਉੱਡਾ, ਬੱਕਰੀ ਉੱਡੂ, ਪਰਸਨੈਲਿਟੀ ਇਨ ਦਾ ਯੂ ਲੁਕ ਲੋਕਲ ਬਿਕੋਜ ਮਿਲਟਰੀ ਫੇਕ ਮੈਨ ਦਿਸ ਇਜ ਦਾ ਫੋਟੋ ਇਨ ਹਰ ਲਾਈਫ ਸੈਗਮੈਂਟ ਬ੍ਰੇਫ ਨੋ ਡਿਊਟੀ ਸ਼ੀ ਗੋਜ਼। ਕੋਈ ਸਮਝ ਨਹੀਂ ਆਈ ਜੀ। ਟੈਲ ਮਾਈ ਮਿਸਟਰ ਤਰਿੰਡੇ, ਮੈਂ ਤੇ ਇਹ ਦੇਖਣੇ ਆ ਤੁਸੀਂ ਇੰਗਲਿਸ਼ ਬੋਲੀ, ਇਹਦਾ ਤਰਜਮਾ ਕੀ? ਨੋ ਨੋ, ਯੂ ਆਰ ਨਥਿੰਗ ਇੰਪੋਸੀਬਲ ਉੱਥੇ ਤੱਕ ਪਹੁੰਚਿੰਗ। ਸ਼ੋ ਮੀ ਨਾਓ ਆਫ ਦਾ ਬੂਟਾ ਇੰਗਲਿਸ਼ ਇਜ਼ ਦਾ ਹਾਈ ਲੈਵਲ ਆਫ ਦਾ ਯੂ ਜੀ। ਮੈਂ ਕੁਝ ਚਾਰ ਜਮਾਤਾਂ ਪੜਿਆ ਜਨਾਬ, ਮੈਂ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਤੁਸੀਂ ਕਹਿਣਾ ਕੀ ਚਾਹ ਰਹੇ। ਮੈਂ ਵੀ ਬਹੁਤ ਯੂ ਆਰ ਨਾਟ ਹਿਟਿੰਗ ਟੂ ਮਾਈ ਸਮਝਿੰਗ ਓ ਯਾ ਇਨ ਦਾ ਟਰੂ ਸਟੋਰੀ ਯੂ ਹੈਵ ਅ ਬੇਸਿਕਲੀ ਹੋਮ ਜਿੱਥੇ ਤੁਸੀਂ ਇੰਨਾ ਕੁਛ ਕਰ ਲਿਆ, ਤੁਸੀਂ ਬਾਕੀ ਵੀ ਆਪੇ ਕੁਛ ਕਰ ਲੈਣਾ। ਮੈਂ ਤੇ ਅੱਜ ਦੇਖਣੇ ਆ ਵੀ ਇੱਥੇ ਹੋਣ ਕੀ ਦਿਆ ਮੇਰੇ ਨਾਲ। ਭਾਈ ਜੀ ਹੈ ਕੋ ਗੱਲ? ਹੈਲੋ ਜੀ ਜੀ ਜੀ, ਹੈਲੋ, ਵਾਲਕਮ ਸਲਾਮ। ਬੋਟਾ ਜੀ ਮੈਂ ਦਾਤਰੀ ਬੋਲ ਰਿਹਾ ਜਨਾਬ, ਮੇਰੇ ਵਾਲਦ ਸਾਹਿਬ ਨੂੰ ਇੱਕ ਮਸਲਾ ਜੀ। ਕਹਾਂ ਜੀ? ਮੈਂ ਕਿਹਾ ਮੇਰੇ ਵਾਲਦ ਸਾਹਿਬ ਨੂੰ ਇੱਕ ਮਸਲਾ ਜਨਾਬ। ਕੀ ਕਹਿੰਦਾ ਜੀ? ਕਹਿੰਦੇ ਵਾਲਦ ਸਾਹਿਬ ਨੂੰ ਕੋਈ ਮਸਲਾ ਹੈ। ਮੈਂ ਕਿਹਾ ਜੀ ਮੇਰੇ ਵਾਲਦ ਸਾਹਿਬ ਨੂੰ ਬੋਟਾ ਜੀ ਇੱਕ ਪ੍ਰੋਬਲਮ ਆ। ਮਸਲਾ ਇਹ ਜੀ ਕਿ ਮੇਰੇ ਵਾਲਦ ਸਾਹਿਬ ਦਾ ਇਹ ਪ੍ਰੋਬਲਮ ਆ ਕਿ ਉਹ ਮੇਰੇ ਵਾਲਦ ਸਾਹਿਬ ਹੀ ਨਹੀਂ, ਕਿਉਂਕਿ ਮੈਨੂੰ ਖਰਚਾ ਹੀ ਕੋਈ ਨਹੀਂ ਦਿੰਦੇ। ਖਰਚਾ? ਆਪ ਜਿਸਕੇ ਬੇਟੇ ਹੈ ਉਸਨੇ ਆਪਕੋ ਖਰਚਾ ਦੇਣਾ ਨਾ, ਆਪਕੇ ਵਾਲਦ ਨੇ ਤੋ ਨਹੀਂ ਦੇਣਾ। ਹਾਂਜੀ ਉਹਦਾ ਹੀ ਮੈਂ ਬੇਟਾ ਜੀ। ਹਾਂ ਤੇ ਜਿਹਦਾ ਤੂੰ ਬੇਟਾ ਨਾ ਉਹਦੇ ਕੋ ਪੈਸੇ ਮੰਗਣਾ, ਜਿਹੜਾ ਤੇਰਾ ਪਿਓ ਆ ਉਹਨੇ ਤੇ ਨਹੀਂ ਦੇਣੇ ਤੈਨੂੰ। ਕੀ ਮਤਲਬ ਕੀ ਹੈ ਜੀ ਇਸ ਗੱਲ ਦਾ? ਮਤਲਬ ਇਹ ਕਿ ਜਿਹਦਾ ਤੂੰ ਹੈਗਾ ਉਹਦੇ ਕੋ ਖਰਚਾ ਮੰਗਣਾ, ਜਿਹੜਾ ਤੇਰਾ ਵਾ ਉਹਨੇ ਤੇ ਨਹੀਂ ਤੈਨੂੰ ਦੇਣੇ, ਜਿਹਦਾ ਤੂੰ ਆ ਉਹਨੇ ਤੈਨੂੰ ਦੇ ਦੇਣੇ ਆ। ਔਲਾਦ ਕੀ ਬਾਪ ਕੋ ਫਿਕਰ ਹੋਤੀ ਹੈ, ਲੇਕਿਨ ਜਿਸ ਕਾ ਬੇਟੇ ਤੂੰ ਬੇਟਾ ਹਾ ਵੋ ਸਿਰਫ ਮਸ਼ਹੂਰ ਹੁਆ ਹੁਆ ਹੈ। ਐਸੇ ਕੋਈ ਬਾਪ ਖਰਚਾ ਨਹੀਂ ਦੇਤਾ ਜਬ ਤੱਕ ਉਸੇ ਪਤਾ ਹੋ ਨਾ ਹੋ ਕੇ ਯੇ ਬੇਟਾ ਹੈ। ਕਿਉਂ ਬਈ ਦਿੰਦਾ ਕੋਈ ਨਹੀਂ ਜੀ, ਪਤਾ ਨਹੀਂ। ਜਿਸ ਕਾ ਬੇਟਾ ਉਸੀ ਕੋ ਸਾਜੇ, ਇਹਦਾ ਪਿਓ ਇਹਨੂੰ ਕਿੱਦਾਂ ਦੇ ਦੇਵੇ? ਸਹੀ ਗੱਲ ਹੈ। ਜਿਸ ਕਾ ਤੁਮ ਬੱਚੇ ਹੋ ਉਸੀ ਨੇ ਖਰਚਾ ਦੇਣਾ ਹੈ ਤੁਮੇ, ਐਸ ਤੁਮਾਰੇ ਬਾਪ ਨੇ ਤੁਮੇ ਨਹੀਂ ਖਰਚਾ ਦੇਣਾ। ਜਿਸ ਕਾ ਵੀ ਤੁਮੇ ਪਤਾ ਹੈ ਵਕੀਲ ਸਾਹਿਬ ਨੇ ਅਭੀ ਵੀ ਚਾਚਾ ਪਵਾ, ਤੁਮੇ ਉਸੀ ਨੇ ਖਰਚਾ ਦੇਣਾ ਹੈ ਜਿਸ ਕਾ ਤੁਮ ਬੇਟੇ ਹੋ। ਬਾਤ ਨਿਕਲੇਗੀ ਤਾਂ ਦੂਰ ਤਲਕ ਜਾਏਗੀ। ਮੈਂ ਕਿਹਾ ਜੀ ਸਲਾਮੁਅਲੈਕਮ, ਅੱਲਾਹ ਹਾਫਿਜ਼। ਕਾਸੂ ਇਹ ਹੋਤਾ ਹੈ ਬੂਟੇ ਕਾ ਸ਼ੋ ਜੋ ਖਾਰਿਸ਼ ਹੋਤੀ। ਬੂਟਾ ਜੀ ਮੇਰਾ ਵੀ ਕੁਛ ਕਰ ਦਿਓ। ਹਾਂਜੀ ਕੀ ਕਰਨਾ? ਕੋਈ ਟੀਮ 'ਚ ਸਿਲੈਕਸ਼ਨ ਕਰਾ ਦਿਓ, ਏਡਾ ਛੋਟਾ ਜਿਹਾ ਕੰਮ। ਬੂਟਾ ਹੀ ਲੱਗਦਾ ਤੁਸੀਂ ਕਾਫੀ ਲੱਗਦਾ ਥੱਕਣ ਹੋ ਗਈ ਹੈ ਨਾ ਤੁਹਾਨੂੰ, ਹੈ ਨਾ ਥੱਕੇ ਨਾ? ਨਹੀਂ ਸਰ, ਨਹੀਂ ਨਹੀਂ। ਚਲੋ ਬੂਟਾ ਜੀ ਬਸ ਬ੍ਰੇਕਾਂ ਦਿਓ, ਬ੍ਰੇਕਾਂ ਦਿਓ ਤੇ ਚੱਲੀਏ। ਅਸਲਾਮ ਅਲੈਕਮ ਨਾਜ਼ਰੀਨ। ਓਪਨਿੰਗ ਨਹੀਂ ਦੇਣੀ ਯਾਰ, ਬ੍ਰੇਕ ਬ੍ਰੇਕ ਲਾਣੀ। ਹਾਂਜੀ ਬ੍ਰੇਕ ਦੇ ਦਿਓ ਨਾ, ਫਿਰ ਵਿੱਚ ਲਾ ਦਾਂਗੇ ਅਸੀਂ ਐਂਡ ਤੇ ਕਰਕੇ। ਨਾਜ਼ਰੀਨ ਵਕਤ ਤੋਂ ਇੱਕ ਛੋਟੇ ਜਿਹੇ ਬ੍ਰੇਕ ਅਮੇ ਟੇਕ ਸ਼ਾਰਟ ਬ੍ਰੇਕ ਅਪ। ਓਕੇ ਠੀਕ ਆ, ਵਾਪਸ ਆਉਣ ਦਾ ਵੀ ਦੇ ਦਿਓ, ਵਾਪਸ ਆਉਣ ਦੀ। ਚਲੋ ਨਾਜ਼ਰੀਨ ਪ੍ਰੋਗਰਾਮ ਮੈਂ ਵਾਪਸ ਖੁਸ਼ ਆਮਦੀ ਬਾਤ ਕਰ ਰਹੇ ਥੇ ਹਮ ਯੇ ਕ੍ਰਿਕਟਰ ਰਿਸਰਚ ਹੈ ਜੀ। ਓਕੇ ਠੀਕ ਹੈ, ਜ਼ਰਾ ਜ਼ਰਾ ਈਜ਼ੀ ਹੋ ਕੇ ਬੈਠਿਆ ਕਰੋ ਯਾਰ,
ਇਹ ਬ੍ਰੇਕਾਂ ਲੱਗਣੀਆਂ ਹੁੰਦੀਆਂ ਨੇ ਸਹੀ ਤਰ੍ਹਾਂ। ਚਲੋ ਦੁਬਾਰਾ ਇੱਕ ਬ੍ਰੇਕ ਹੋਰ, ਐਰਕੀ ਦੇ ਬ੍ਰੇਕਾਂ ਵੀ ਪੰਜ ਨੇ। ਨਾਜ਼ਰੀਨ ਪ੍ਰੋਗਰਾਮ ਮੈਂ ਦੁਬਾਰਾ ਬ੍ਰੇਕ ਲੈ ਕੇ ਖੁਸ਼ ਆਮਦੀਦ ਕਹਤੇ ਹੈ ਆਪਕੋ ਇਸਕੇ ਸਾਥ ਹੀ ਮਿਲਤੇ ਖੁਸ਼ ਆਮਦੀਦ। ਇਹ ਕੀ ਕਹਿਤਾ ਭਾਜੀ, ਵਿੱਚੇ ਹੀ ਖੁਸ਼ ਆਮਦੀਦ, ਵਿੱਚੇ ਹੀ ਨਾਜ਼ਰੀਨ ਬ੍ਰੇਕ। ਇੱਕ ਗੱਲ ਕਰੋ ਨਾ, ਓਕੇ ਚਲੋ ਓਕੇ ਹੋ ਗਿਆ। ਵੈਲਕਮ ਬੈਕ ਨਾਜ਼ਰੀਨ। ਬਸ ਇਹਨਾਂ ਕਹਾਂਗਾ ਮੈਂ ਕੁਨੇ ਹੁਣ ਹੁੰਦਾ, ਮੇਰੀ ਤਬੀਅਤ ਸਖਤ ਖਰਾਬ ਹੋ ਗਈ ਬੂਟਾ ਜੀ। ਹਾਂ ਇੱਕ ਆਖਰੀ ਵਾਇੰਡ ਅਪ ਉਹ ਕਰਨਾ, ਮੈਨੂੰ ਸਾਹ ਤੇ ਲੈਣ ਦੇ, ਮੈਂ ਕੋਈ ਮਸ਼ੀਨ ਆ।